चल खा ले किवें बकरी दे दवाले होया बैठा है ए आफरी खुलती है इनू अचार खवाया इनदी हुन तबीयत वावा होई खोती देख अगे नाल सोनी नहीं लगदी पी नाले फ्रेश होई खुलती सोनी ते लगदी पई हैगी है तने एक मशवरा देवा मशवरे वावा सारे दे आज की कुर्बानी ते ना बकरी बड़ी महंगी बिकती आपा बकरी बेच के ना छोटी जी बकरी लेके अम्मा नु दे देने ते बाकी पैसे मैं रख लेसा शाबाश ओए होए तू वाकई बड़ी तेज है ते बड़ी अकलमंद है खैर ता है तुसी मेरी खिदमत कर दे पे तू मैं लत्ता गुटन लग गई है तू मेनू पखा जलन लग गया तू मां है ना ते मामा दे पैरां दे थल्ले जन्नत हुंदी सियाणे आंदे ते मां दी खिदमत करनी चाहीदी है ते रोज रोज ही जे मौके नहीं मिलदे कच्ची खा जांदी है मैं कदी गल ही नहीं की है हाल ही तो आखदी पई गुट पानी दा कदी नहीं तू पुछा चुप कर वड्डी चातर मैं तो आदे पुत्र नाल गल करदी पई आ मैं तेरे मुंह नाल लगा चुप करके बह नहीं माई वड्डी चातर तो तू है गई है लूतियां लावन वाली नोवे तो मेरा मुंह छड़ चुप कर मुंह छड़ मेरी मां है अदब कर तैनू पता है अगू ही दौंदी पई है पता है ताई चुप करके बैठी है चुप करके बैठी ना हुन ना का गल कर अम्मा जी ए मैं गल करनी चाहंदा सु तुहाडे नाल के जेड़ी आ अपनी बकरी है ओंदे आप कुर्बानी ना कर लईए ओंदे सत हिस्से पा के अबे कूफा बकरी दे बारा सत हिस्से होंदे ने वड्डे जानवर दे सत हिस्से होंदे ने या वच्छा लाए ते या कट्टा लाए ते अस बकरी दा मुड़ की करना है अम्मा इस टाइम कुर्बानी नेड़े ही ते वेक जानी चंगी पैसे आनी ते आपा ए चंगी वेच के ते को वड्डा जानवर ला लिसा ओंदे विच हिस्से हुस्से पा लिसा है ईद कर लिसा आ जे लो कुर्बानी भी कर लिसा ना लोका दे हिस्से भी रल जासे तू बकरी बेच के ते वड्डा जानवर किवें लऊं मैं ए गणित गणी 20,000 दी वेच जासी या 25 दी वेच जासी गणित 30 दी वेच जासी हां मेरे गाल दा मतलब तू समझी नहीं है मैं जासा मंडी ते ए बकरी है देसी ए मैं बेच दे सा मांगी करके ओथो मैं वड्डा जानवर लेसा किवें लेसा ते मैं नाल हिस्से रला लेसा कोई बेलिया सजना दे हिस्से रला लेसा वड्डा जानवर ले लेसा तो हिस्से ते आप कुर्बानी कर लेसा अपना हिस्सा बेच रल जासी नाल दुनिया दा भी हिस्सा रल जासी नहीं मेरे पुत्र आपा इस तरीके नहीं करना अच्छा। आपा किसे हिस्सा नहीं लावना अच्छा हां आपा आप ही करना है वेरी गुड कुर्बानी आपा आप करनी किसे हिस्सा नहीं लावना ते अम्मा मोर नोट लग दे नोट पुत्र इस कुर्बानी जोगे मैं पैसे जोड़े बैठी हां आना ना करके कोई है मेरे को 70,000 रुपया ਉਹਨਾਂ ਨਾਲ ਕੋ ਵੱਡਾ ਡੰਗਰ ਆ ਜਾਸੀ ਬੁੱਢਾ ਬਾਜ ਕੇ 70,000 ਨਾਲ ਤੋਂ ਨੇ ਆਪਣੇ ਲਈ ਆਉਣਾ ਬਾਜ ਕੇ ਜਿਵੇਂ ਨਿਉ ਚੌਧਰੀ ਆਉਂਦੀ ਹੈ 70,000 ਅੰਮਾ ਜੋੜੀ ਬੈਠੀ ਵਾਹ ਭਾਈ ਵਾਹ ਲੈ ਆ ਮਿੰਟ ਬਾਅਦ ਮੈਂ ਹੁਣੇ ਜਾਨਵਰ ਲੈ ਕੇ ਆਇਆ ਸੋਹਣਾ ਵੇਖ ਸਨ ਦਿਲ ਖੁਸ਼ ਹੋ ਜਸੇ ਅੱਛਾ ਹਾਂ ਤੁਸੀਂ ਥਾਈ ਬਹੁਤ ਮੈਂ ਤਾਂ ਲਿਆ ਦੇਨੀ ਆ ਲੈ ਆ ਅੰਮਾ ਦੱਸੋ ਅੰਮਾ ਨੂੰ ਜੀ ਸਰ ਪੁੱਛੀਏ ਅੰਮਾ ਰੋਂਦੀ ਬੈਠੀ ਹੁੰਦੀ ਹੈ ਕਾਨਾ ਹੀ ਕੋਈ ਨਹੀਂ ਖੱਚ ਮਾਰੀ ਬੈਠਾ ਹੈ ਨਾ ਕੀ ਖੱਚ ਮਾਰੀ ਬੈਠਾ ਜਿਹੜਾ ਤੂੰ ਚਵਲ ਹੈ ਚਵਲ ਹੀ ਰਸ ਹੈ ਮੈਂ ਮੂੰਹ ਉੱਤੇ ਤੇਰੇ ਪੱਖਾ ਮਾਰ ਐਵੇਂ ਮੂੰਹ ਉੱਤੇ ਪੱਖਾ ਮਾਰ ਸੀ ਆਪਣੀ ਦਿਹਾੜੀ ਤਾਂ ਐਵੇਂ ਗਈ ਹੈ ਰੁਪਈਆ ਆਪਣ ਕੋ ਨਹੀਂ ਬਚਣਾ ਹੈਗਾ 70,000 ਰੁਪਈਆ ਅੰਮਾ ਨੇ ਮੈਨੂੰ ਦੇਣਾ ਹੈ ਮੈਂ ਜਾਨਵਰ ਲੈ ਕੇ ਆਉਣਾ ਤੇ ਇਹਦੇ ਵਿੱਚ ਵੱਡੀ ਦਿਹਾੜੀ ਲੱਗ ਸਕਦੀ ਤੂੰ ਤਾਂ ਐ ਰੁਪਈਆ ਵਾਲੀ 500,000 ਵਾਲੀ ਦਿਹਾੜੀ ਲਾਉਂ ਇੱਥੇ 1,000 ਦੀ ਦਿਹਾੜੀ ਲੱਗ ਜਾਣੀ 2,000 ਦੀ ਵੀ ਲੱਗ ਸਕਦੀ 5 ਦੀ ਵੀ ਲੱਗ ਸਕਦੀ ਮੇਰਾ ਪੁੱਤਰ ਇਹ ਪੂਰੇ 70,000 ਹੀ ਅੱਛਾ ਹਾਂ ਮਾਸ਼ਾਅੱਲਾ ਤਾਜ਼ਾ ਤਾਜ਼ਾ ਹੀ ਕਿਦੂ ਕਢਾ ਲਿਆਂਦਾ ਹੀ ਕਢਾਇਆ ਨਾ ਹੀ ਹੈ ਇਹ ਆਨਾ ਨਾ ਜੋੜ ਕੇ ਰੱਖਿਓ ਆ ਅੱਜ ਇਦ ਕੀ ਮੇਰੇ ਦਿਲ ਦੇ ਵਿੱਚ ਚਾਹਤ ਆਈ ਮੈਂ ਆਖਿਆ ਵੀ ਅਸੀਂ ਆਦੀ ਘਰ ਦੀ ਕੁਰਬਾਨੀ ਕਰਨੀ ਹੈ ਇਦ ਕੀ
बड़ी सोहनी गल है अम्मा, बड़ी सोहनी गल की है। कुर्बानी अपने घर की होनी चाहिए। बंदा नाले महल टोल टप्पे टुरदा वेखदा लोगों आखदा कि मियां असीं कुरबानी की, साड़ी इन्नी औकात है असीं कुरबानी कर सकने। मैं गया हुणे मंडी ते, उत्थों मैं सोहना जानवर लैके आउसां। मंडी ते जानवर तां महंगे लभदे, लेकिन कोशिश मैं करसां कि भी सोहना जानवर लभे और 70,000 पूरे दा लभ जावे। नहीं मेरे पुत्र, मंडी ते तू ना आई। अच्छा, मैं तां आनी आं ते इत्थों आसे पासे कि तू पुछ लै ढारियां डूरियां डेरियां डूरियां ते खड़े होंदे ने जानवर बड़े सोहने। चलो ठीक है जी, मैं हिसाब लगा, मंडी ते सौखा काम है। अच्छा जाओ ते ध्यान नाल जावी, कदी पैसे ना कटवा लवे, मंडी ते पैसे काट लेंदे नि जेब कातरे। हां मैं ऐ करसा, इनु इत सवार दे वे पास। अच्छा जा, अल्लाह सयाना मेनू कमला ना समझिया कर। की गुर गुर गति वेनी मेरे ले, की मैं तन गुर गुर के वेखदी पई आं, अखी कटा लवा वेखा ही ना। आज एक तेरी वेखनी है ना, मेनू जरा नहीं चंगी लगदी पई। करके चापलूसी करके जानवर सस्ता लाया, अम्मा नूं आख मंग आया। जे तेरे मालक ना सही तय हो गई तो लै दस। कोई निकल भी आओ कि अंदर सौ गए इन्हें। अस्सलाम वालेकुम। वालेकुम सलाम। की हाल है जी? की हाल है सरकार? गल ये है कि मैं तुहाडे कोल चल के आया इस वास्ते कि अगू कुर्बानी आउंदी पई है, ते कुर्बानी वास्ते कोई जानवर खरीदना, ते तुहाडे जानवर माशाल्लाह बाबा सोहणे सोहणे नाते धोते होए खड़ोते, ते मैं आखे जे कोई बेचना है ते दसो। जा बेचना रे भाई, दो जानवर है ने, उन्हें जो पसंद कर ला, एक मैं आप कुर्बानी करनी। अच्छा, एक जानवर बेच देना है। ठीक है, जेड़ा तेनु पसंद आंदा है वो ले ला। है आ जा भी खा। चलो आ भी रमजी आ, कट्टा खड़ा है कुर्बानी दे विच उधार होंदा भी नहीं है, ते नाल जिहड़ी उधारी कुर्बानी करिए ओह कुर्बानी कबूल नहीं होंदी। ते मेरे नाल सही सही फाइनल रेट दस, मैं तुहानू जनाब 65,000 रुपया दे सकना इस टाइम खड़े पैर ते तरसा मेरे हाथ पर। नहीं है भाई, मैं इहो कट्टा अगर लाहौर लै जावां ना ते मेरे 1,00,000 रुपए दा विक जाना, ते 40,000 रुपया तेरा किराया लग जाना, इहने लाहौर ठोर के ते नहीं वग जाना। ठीक है, बहरहाल तू कोई बंदी जुड़ दी गल कर यार। ਇਹ ਰੁਪਈਆ 80,000 ਤੇ ਦੇ ਦੇ ਕੱਟਾ ਲਾ ਜਾਵੇ।
85,000 ਦੇ ਵਿੱਚ ਕੱਟਾ ਲੈ ਜਾਵੇ ਮੇਰ ਕੋਫਾ 85,000 ਦਰਖਤਾਂ ਨਾਲ ਲੱਗਾ ਖੋਤਾ ਜਿਹੜਾ ਮੈਂ ਪਤਰਾ ਨਾਲ ਲਾ ਕੇ ਖੋਕ ਤੇ ਦੇ ਦੇਣ 85,000 ਰੁਪਈਆ ਰਕਮ ਹੁੰਦੀ ਆ ਰਕਮ ਹੁੰਦੀ ਹੈ ਤੇ ਮੁਰ ਤੈਨੂੰ ਫ੍ਰੀ ਖੋਲ ਕੇ ਦੇ ਦਈਏ ਉਹ ਚਾਚਾ ਫਲਕ ਸ਼ੇਰਾ ਮੈਂ ਕੋਈ ਤੇਰੇ ਕੋਲ ਫ੍ਰੀ ਲਵਣ ਦੀ ਗੱਲ ਕਰਦਾ ਪਿਆ ਮੈਂ ਪੈਸੇ ਦੇ ਕੇ ਲੈਣੇ ਨੇ ਕੋਈ ਮੇਰਾ ਲਿਆਜ਼ ਕਰ ਤੇਰੇ ਕੋਲ ਚੱਲ ਕੇ ਆਇਆ ਖੋਤਾ ਤੇਰਾ ਮੀਆਂ ਲਿਆਜ਼ ਇਹ ਹੈ ਤੂੰ ਰੁਪਈਆ 75,000 ਦੇ ਇਹਨੂੰ ਲੈ ਜਾ 75,000 ਨਾ ਕਰ ਤੂੰ ਕੀ ਮਗਰੂ ਕੋਤ ਕੁਤਾੜੀ ਆ ਕੱਢੀ ਜਾਨੀ ਹੈ 75,000 ਦਾ ਮੀਆਂ ਤੇਰਾ ਹੋ ਗਿਆ ਡਨ ਹੋ ਗਿਆ ਪਰ ਤੂੰ ਮੇਰਾ ਦੋਸਤ ਵੀ ਹੈ ਚਾਚਾ ਵੀ ਹੈ ਆਪਾਂ ਇੱਕੇ ਇਲਾਕੇ ਦੇ ਆਏ ਬਿਰਾ ਬਣ ਕੇ ਬਤਰੀਆ ਤੇਰਾ ਬਣ ਕੇ ਤੇਰਾ 5,000 ਮੈਂ ਖਾਂਦਾ ਪਿਆ ਆਹ 70,000 ਰੁਪਈਆ ਉਂਗਲ ਮਾਰ ਰੱਖਾ ਮੇਰੇ ਹੱਥ ਦਾ 5,000 ਭਾਈ ਮੈਂ ਕੋਈ ਨਹੀਂ ਦੇਣਾ ਇੰਨਾ ਹੀ ਦੇਣਾ ਇੰਨਾ ਹੀ ਦੇਣਾ ਯਾਰ ਸੁਬਾ ਸੁਬਾ 5,000 ਦਾ ਟੋਕਾ ਲਾ ਟੋਕਾ ਨਹੀਂ ਇਹ ਪਿਆਰ ਮੁਹੱਬਤ ਹੈ ਭਾਈਚਾਰਾ ਹੈ ਅੱਬਾ ਤਸੱਲੀ ਨਾਲ ਚੈੱਕ ਕਰੀ ਤਾਂ 5,000 ਵਾਲੇ ਦੋ ਨੰਬਰ ਹੀ ਨਾ ਮੈਣਾ ਤੂੰ ਅਗਾ ਹੋ ਕੇ ਚੱਕ ਪਾ ਕੇ ਚੈੱਕ ਕਰ ਲੈ ਅਸਾ ਲੈ ਕੇ ਨਕਲ ਹੈ ਤੇਰਾ ਮੂੰਹ ਹੀ ਮਸ਼ੀਨ ਰੰਗਾ ਅਗਾ ਜਾਨੀ ਜਿਹੜੇ ਮੌਕੇ ਤੇ ਲੋਕ ਨਕਲੀ ਲੋਟ ਲੈ ਜਾਂਦੇ ਹਨ ਐ ਕੋਈ ਗੱਲ ਕਰਨ ਵਾਲੀ ਕਰ ਬੇਵਕੂਫਾ ਮੈਂ ਘਰੇ ਮਸ਼ੀਨ ਲਾਈ ਖੋਤਾ ਨਕਲੀ ਨੋਟਾਂ ਵਾਲੀ ਚੁੱਪ ਕਰ ਤੂੰ ਨਾ ਬੋਲਿਆ ਕਰ ਮੈਂ ਚੈੱਕ ਕਰ ਲੈ ਨੋਟ ਅਸਲੀ ਹੈਗੇ ਨੇ ਲੈ ਜਾ ਮੀਆਂ ਕੱਟਾ ਅੱਲਾ ਤੈਨੂੰ ਨਸੀਬ ਕਰੇ ਆਏ ਐ ਇਧਰਲੇ ਨਾਲ ਦੇ ਨੂੰ ਤੇ ਸਮਝਾ ਜਿਹੜਾ ਮੈਨੂੰ ਸਿੰਘ ਮਾਰਦਾ ਪਿਆ ਆ ਜਾ ਏ ਤੇਰਾ ਨਾਮ ਮੈਂ ਰੱਖਣਾ ਘਰੇ ਚੱਲ ਕੇ ਆ ਜਾ ਆ ਜਾ ਆ ਜਾ कंजूस मक्खी चूस आदमी जानते पुराने पानी पीती जावे मजाक आली केड़ी गल तू है कंजूस सच्ची गल दूजी कर70,000 ਦਾ ਤੈਨੂੰ ਕੱਟਾ ਲੱਭ ਗਿਆ ਸਵੱਲਾ ਲੱਭ ਗਿਆ ਤੇ ਘਰ ਜਾ ਕੇ ਕੋਈ ਐਸਾ ਸਿਸਟਮ ਲਾ ਸਿਸਟਮ ਕੀ ਲਾਉਣਾ ਅੰਮਾ ਨੂੰ ਆਣਾ 1,40,000 ਰੁਪਏ ਦਾ ਆਇਆ ਤੇ ਉਸ ਰੁਪਈਏ ਵੀ ਕਮਾ ਨਾਲੇ ਕੁਰਬਾਨੀ ਵੀ ਕਰ ਲੈ ਆ ਜਾ ਚਲੀਏ ਤੈਨੂੰ ਘਰੇ ਪੱਠੇ ਖਵਾ ਲੈ ਜਾਵਾਂ ਵਾਹ ਭਾਈ ਵਾਹ ਇਹਨੂੰ ਆਂ ਦੇਣਾ ਕੱਲ ਸ਼ਾਬਾਸ਼ ਸ਼ਾਬਾਸ਼ ਆ ਜਾ ਆਪਣਾ ਘਰ ਹੈ ਆ ਜਾ ਆਪਣਾ ਘਰ ਮੈਂ ਤੇਰਾ ਨਾਮ ਮਾਜੂ ਰੱਖਿਆ ਮਾਜੂ ਡਾਉਨ ਠੀਕ ਹੈ ਮਾਜੂ ਡਾਉਨ ਆ ਜਾ ਘਟੋ ਸੋਨਾ ਮੇਰਾ ਯਾਰ ਅੰਮਾ ਆ ਵੇਖ ਮਾਜੂ ਡਾਉਨ ਆਇਆ ਹੀ ਬਿਸਮਿਲ੍ਲਾ ਕਰਾ ਲਾਇਆ ਆਂਦਾ ਹੀ ਕੱਟਾ ਅੰਮਾ ਕੱਟਾ ਆਖ ਕੇ ਇਹਦੀ ਸ਼ਾਨ ਚ ਗੁਸਤਾਖੀ ਨਾ ਕਰ ਇਹ ਜੋਟਾ ਸ਼ਾਨ ਮਾਚੂ ਡਾਉਨ ਇਹਦਾ ਨਾਮ ਹੈ ਰੱਖਿਆ ਰਾਜ 70,000 ਹੈ ਚੰਗਾ ਨਾ ਡੀ ਗਿਆ ਤਨਾ ਸੁੱਲਾ ਜ਼ਿੰਦਗੀ ਚ ਪਹਿਲੀ ਵਾਰ ਤੋਂ ਚਾਹੀਦਾ ਕੰਮ ਕੀਤਾ ਹੈ 70,000 ਦਾ ਅੰਮਾ ਤੈਨੂੰ ਕਹਿ ਆਖਿਆ 70,000 ਦਾ ਆਇਆ 1,40,000 ਰੁਪਏ ਦਾ ਆਇਆ ਓਏ ਹਾਲ ਓਏ ਹੁਣ ਮੈਂ ਮੋਈ ਆ ਤੇ ਬਾਕੀ ਮੈਂ ਪੈਸੇ ਕਿਦੂ ਦੇਵਾਂ ਅੰਮਾ ਤੂੰ ਨਹੀਂ ਦੇਣੇ ਪੈਸੇ ਇਹ ਹਿੱਸੇ ਪਾਸ ਹੈ ਦੋ ਹਿੱਸੇ ਆਪਾ ਰੱਖ ਲਿਸਾ ਪੰਜ ਹਿੱਸੇ ਮੈਂ ਹੋਰ ਕੋਈ ਬੇਲੀਆਂ ਨੂੰ ਸੱਦ ਕੇ ਉਹਨਾਂ ਕੋਲ ਪਵਾ ਲਿਸਾ ਬਸ ਪੈਸੇ ਪੂਰੇ ਹੋ ਜਾਸਣ ਇਹ ਕਿਹੜੀ ਗੱਲ ਅੰਮਾ ਰਮਜੀ ਸਹੀ ਆਖਦਾ ਬੇ ਹਿੱਸੇ ਪਾਲ ਸੱਦ ਪੈਸੇ ਪੂਰੇ ਹੋ ਜਾਸਣ ਉਹ ਹਿੱਸੇ ਮਨਾ ਨਾ ਗੱਤੂ ਆਸੋ ਐਦ ਕੇ ਮੈਂ ਬਨ ਵੇਖ ਲਈ ਕਰੂੰਗਾ ਨਵੇਖ ਲਈ ਕਰੂੰ ਮੈਂ ਤਾਂ 70,000 ਹੋਰ ਦੇ ਚ ਫਿਰ ਨਵੇਖ ਲਈ ਹੋ ਜਾਸੀ ਹੋਰ ਮੈਂ ਕਿਦੂ ਦੇਵਾਂ ਮੇਰੇ ਕੋਲ ਰੁਪਈਆ ਹੀ ਕੋਈ ਨਹੀਂ ਤਾਂ ਹੀ ਆਖਦੀ ਪਈਆ ਮੰਨ ਜਾ ਹਿੱਸੇ ਪਾ ਲੈਣ ਤੇ ਪੈਸੇ ਪੂਰੇ ਹੋ ਜਾਸਣ ਅੰਮਾ ਉਹ ਗੱਲ ਸਹੀ ਕਰਦੀ ਪਈ ਐ ਸੱਚੀ ਐ ਸ਼ੋਦੀ ਜਦੋਂ ਆਪਾਂ ਨਵੇਖਲੀ ਕਰਨੀ ਹੋਈ ਨਾ ਆਪਾਂ ਨਵੇਖਲੀ ਕਰ ਲੈਸਾਂ ਇਹ ਹਿੱਸੇ ਪਾਵਣ ਦੇ ਵਿੱਚ ਵੀ ਹਰਜ ਕੋਈ ਨਹੀਂ ਹੁੰਦਾ ਚੱਲ ਮੇਰੇ ਪੁੱਤ ਕਾਰ ਹਿੱਸੇ ਤੇ ਬੰਦੇ ਇਕੱਠੇ ਕਰ ਬੰਦੇ ਮੈਂ ਇਕੱਠੇ ਕਰ ਲੈਣਾ ਤੂੰ ਇਹਦੇ ਵਾਸਤੇ ਪੁੱਠਿਆਂ ਦਾ ਬੰਦੋਬਸਤ ਕਰ ਆਓ ਕਿੱਲੇ ਤੇ ਮੈਂ ਬੰਦਾ ਸ਼ੁਕਰੀਆ ਦਾਤਰੀ ਚਾਹ ਲਾ ਤੇ ਕੱਟੇ ਜੋਗੇ ਪੱਠੇ ਲਾਇਆ ਮੈਂ ਕਿਦੋਂ ਪੱਠੇ ਲੈ ਕੇ ਆਵਾਂ ਨਾਲੇ ਕੁਰਬਾਨੀ ਤੇਰੀ ਹੈ ਸਾਡੇ ਨਹੀਂ ਆਪੇ ਪੱਠੇ ਲਾਇਆ ਆ ਦੇਖ ਜ਼ਬਾਨ ਮਾਰਦੀ ਆਪੇ ਪੱਠੇ ਲਾਇਆ ਅਗਾ ਪੱਠੇ ਲੈ ਚੁੱਪ ਕਰਕੇ ਅੱਛਾ ਤੇ ਮੈਨੂੰ ਇਹ ਦੱਸ ਵੀ ਉਹ ਜੋਟੇ ਦਾ ਅੰਗ ਕਿੰਨਾ ਹੈ ਯਾਨੀ ਕਿ ਕਿੰਨੇ ਦਾ ਲਿਆਂਦਾ ਤਾਂ ਕੋਈ ਹਿੱਸਾ ਕਿੰਨਾ ਪਾਉਂਦਾ ਬੰਦਿਆਂ ਨੂੰ ਹਿੱਸਾ ਬਹੁ ਬਿਲਕੁਲ ਸਿੱਧਾ ਹੈ 1,40,000 ਦਾ ਜਾਨਵਰ ਹੈ ਤੇ 20,000 ਹਰ ਬੰਦੇ ਨੂੰ ਆ ਜਾਂਦਾ ਅੱਛਾ ਮੈਨੂੰ ਇਹ ਦੱਸ ਵੀ ਜੋਟਾ ਕਿੰਨਿਆਂ ਮਣਾਂਦਾ ਹੈ 4.5 ਮਣਦਾ ਹੈ ਵੇਖੋ ਤੁਹਾਡਾ ਦਿਲ ਖੁਸ਼ ਹੋ ਜਾਸੀ 4.5 ਮਣਦਾ ਕਿਵੇਂ ਨਾ ਹੋਵੇ ਉਦੋਂ ਤਾਂ 1,40,000 ਦਾ ਲਈ ਆਈ ਹਾਂ ਮੀਆਂ ਮੰਡੀ ਮੰਗੀ ਬੜੀ ਹੈ ਅੱਛਾ ਗੱਲ ਪਤਾ ਕੀ ਹੈ
मैं ना वेख से तेरी भुख लै जानी अल्लाह दे बंदे वेखदा ही रस है इन्ना सोहना है चलो दिखा तो दुबे ने टक्कर लेने यार गर्मी चंगे रिड़का पट्टी खली है के आज गर्मी भैया कोई ना कोई रोला पेसी ठाकर कुकी नहीं खतना है अच्छा ओ ठाकर बड़े और बाहर तो निकल पाए इतना गर्मी हूं जा कट्टी खली और तल्ला लाओ जरा खैरी है तैन कोई नहीं सिखाऊंगा है अगल दे नाल इंदा पे हमें हिस्सा रखना है मोरा खली है कि कोई नहीं नहीं कोनी रखा ने भी रखना भी मेरे को आखो तक नु मैं रखाया हां मैं भी इनू हिस्सा दी परवा करना है कौन तुसी हिस्सा दी परमा दे सेना हां आज अपना बेली सज्जन बिरा इंदे को खला ने जोटा जोटा बहु सोना चंगा सान है ते हिस्सा 20,000 दा अगर तू आदा लेखा भाई लाल है पहले मैं जोटा वेखसा फिर तने फाइनल करसा ओ वेखण दी लोड ही कोई नहीं आ मेनू वेख लो मेरे ते तुहानु इतबार कोई नहीं है 1,40,000 रुपए दा लेके आया बाऊ ए दिल मन्ने दी गल है जिन्ने चिर असि जानवर वेख्या ना ना असि कोई फैसला नहीं करदे ते चल भाई वेख लो असि वेखण जांदे पए आ हां जी मैं तुहानु विखावण नहीं लई जाना हां आजो वेख लो आजो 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 लो जनाब ए एहसान खलोता है जनाब हद फेर के वेख लो सोना जवान है चंगी होंदी है मेरी निगाह दे नाल ना तक सट है साढ़े 3 मन दा जोटा खान तेरे सामने अखी दे खड़ोता है भावे 3.5 मन दा ही ने बराबरी हिस्सा ਓ ਤੇਰੀ ਗੱਲ ਸਹੀ ਹੈ ਕਸਾਈਆਂ ਦੇ ਪੈਸੇ ਬਣਦੇ ਨੇ ਸਾਰੇ ਦੇ ਭਾਈ ਵਾਲ ਦੇ ਸਨ ਹਾਂ ਹਰ ਸਾਲ ਇਵੇਂ ਹੀ ਹੁੰਦਾ ਯਾਰ ਦਿੰਦੇ ਆ ਕਿਉਂ ਨਹੀਂ ਦੇਣਾ ਗੱਲ ਪਹਿਲਾਂ ਕੀਤੀ ਹੋਈ ਚੰਗੀ ਹੁੰਦੀ ਭਾਈ ਤੁਸੀਂ ਆ ਕੰਮ ਪੱਕਾ ਕਰੋ ਪੈਸਿਆਂ ਦਾ 20,000 ਰੁਪਇਆ ਆ ਗਿਆ ਜਨਾਬ ਕੁੱਕੀ ਸਾਹਿਬ ਨੂੰ ਜਾ ਜੀ ਠੀਕ ਦਿੰਦੇ ਜਾ ਸ਼ਰਮਾਈਂਦੇ ਕਿਹੜੀ ਗੱਲ ਸੁਣੇ ਬੇਟਾ 20,000 ਪੂਰਾ ਹੀ ਮੈਂ ਜਨ ਕੇ ਲਾਇਆ ਜਾਨਵਰ ਮਾਸ਼ਾਅੱਲਾ ਸੋਹਣਾ ਹੈ ਅੱਲਾ ਪਾਕ ਸਰਨ ਕੁਰਬਾਨੀ ਜਿਹੜੀਆਂ ਚੰਗੀ ਚੰਗੀ ਕਰੇ 20 ਤੇ 20 40 ਹੋ ਗਏ ਆ 20 ਮੇਰੇ ਲੋ ਖਰਾ ਕਰ ਲਾ 40 ਤੇ 20 60 हो गया जी हां 40 ਦੀ 60 ਆ 10,000 ਮੇਰੇ ਅੱਲੂ ਹੈ ਅੱਛਾ ਬਾਕੀ 10,000 ਰੁਪਇਆ ਹਾਂ ਜਿਸ ਤੇ ਕੁਰਬਾਨੀ ਕਰਨੀ ਹੈ ਛੁਰੀ ਫੇਰਨ ਪਹਿਲੇ ਯਾਰ ਹੁੰਦੇ ਸਨ ਪਹਿਲੇ ਜਿਹੜੀ ਗੱਲ ਹੈ ਬਾਕੀ ਪਹਿਲੇ ਬਣਦਾ ਜੀ ਅੱਛੀ ਗੱਲ ਹੈ ਠੀਕ ਹੋ ਗਿਆ ਚਲ ਆ ਜਾਓ ਆ ਜਾਓ ਨਹੀਂ ਹੋਰ ਇਹ ਝੋਟੇ ਦੀ ਖਿਦਮਤ ਸੋਹਣੀ ਤਰੀਕੇ ਕਰ ਬਾਹੂ ਐ ਗੱਲ ਸੁਣ ਮੇਰੀ ਪੱਠਾ ਪੁੱਠਾ ਟਾਈਮ ਤੇ ਪਾਈਆ ਅੰਮਾ ਪੱਠੇ ਲੈਣ ਗਈ ਹੋਈ ਐ ਹਾਂ ਤੇ ਜੇ ਕੋਈ ਤੇਰਾ ਦਿਲ ਕਰੇ ਇਹਨੂੰ ਚੰਗਾ ਖਵਾਵਣ ਤੇ ਆ ਦੇ ਘਰੂ ਬਾਵੇਂ ਮਰੱਬੇ ਲਈ ਆ ਸੇਬਾਂ ਦੇ ਇਹਨੂੰ ਖਵਾਈ ਜਾ ਮੈਂ ਤੈਨੂੰ ਕੋਈ ਨਹੀਂ ਰੋਕਦਾ ਖਿਦਮਤ ਕਰਨੀ ਚਾਹੀਦੀ ਏ ਤੇ ਇਸ ਨੂੰ ਨਵਾ ਦਵਾ ਕੇ ਤੇ ਸਿੰਘਾ ਤੇ ਤੇਲ ਲਾ ਕੇ ਤੇ ਗਲੇ ਸੋਹਣੀਆਂ ਗਾਣੀਆਂ ਗਾ ਤੇ ਖਲਵਾ ਯਾਰ ਸਜਾ ਕੇ ਖਲਵਾ ਸਾ ਨਵਾਵਾ ਇਹਨੂੰ ਕੀ ਬਿਜਲੀ ਸਵੇਰ 5 ਵਜੇ ਦੀ ਗਈ ਹਾਲੇ ਤਾਈ ਨਹੀਂ ਆਏ ਨਹੀਂ ਤਾਂ ਮੈਂ ਤਾਂ ਆਪ ਇਹਨੂੰ ਕਾਹ ਖੋਤਾ ਵੀ ਨਵਾ ਦੇਵਾਂ ਹਾਂ ਤੇ ਇਹਦੇ ਪਿੰਡੇ ਤੇਲ ਛੇਲ ਮਾਰ ਇੱਕ ਪਤਾ ਲੱਗੇ ਸਾਨ ਖਲਾਇਆ ਹੈ ਸੋਹਣਾ ਲੱਗ ਸੀ ਆ ਜਾ ਚੱਲ ਨਹੀਂ ਤਾਂ ਸਵੇਰੇ ਤੁਸੀਂ ਬਹੁਤ ਹੋ ਜਾਣਾ ਸਵੇਰੇ ਭਾਵੇਂ ਮਿਲ ਲਵਿਆ ਸਵੇਰ ਸ਼ਾਮ ਆ ਕੇ ਇਹਨੂੰ ਵੀ ਮਿਲੋ ਮੈਨੂੰ ਵੀ ਮਿਲੋ ਇਹਨੂੰ ਕੋ ਖਵਾਓ ਪਿਵਾਓ ਵੀ ਤੂੰ ਬਸ ਨਰਜਾ ਰਜੋ ਮੈਂ ਗੱਲਾਂ ਨਾ ਕਰ ਚੱਲੋ ਬਾਬੂ ਓਏ ਸੁਗਰੀਆ ਓਏ ਮੇਰੀ ਪਿਆਰੀ ਬੇਗਮ ਇੱਥੇ ਆ ਆ ਸੁਗਰੀਆ ਕੀ ਹੈ ਆਈ ਤੋ ਮੈਨੂੰ ਮਾਨ ਜਾਣਾ ਕਿ ਮੈਂ ਵਾਕਿਆ ਹੀ ਰਮਦੀ ਸਿਆਣਾ ਹਾਂ ਕੀ ਹੋਇਆ ਅੰਮਾ ਨੇ ਮੈਨੂੰ 70,000 ਰੁਪਇਆ ਦਿੱਤਾ ਹਾਂ ਮੈਂ 70,000 ਦਾ ਕੱਟਾ ਲੈ ਆਂਦਾ ਹਾਂ ਠੀਕ ਹੈ ਬਾਹਰ ਗਿਆ ਲੋਕਾਂ ਨੂੰ ਆਖਿਆ ਮੈਂ 1,40,000 ਦਾ ਲੈ ਆਂਦਾ ਅੱਛਾ 70,000 ਹਿੱਸਾ ਪਵਾ ਦਿੱਤਾ ਤੇ ਆਪਾਂ ਕੁਰਬਾਨੀ ਫਰੀ ਵਿੱਚ ਕਰਸਾ ਹੈ ਹਾਂਜੀ ਤੇ ਐ ਲੰਮੀਆਂ ਰਕਮਾਂ ਜ਼ਰਾ ਗਿਣ ਖਾ ਦੇ ਹੱਥ ਨਾਲ ਇਹ ਹੁਣ ਇਸ ਟਾਈਮ 70,000 10,000 ਰੁਪਇਆ ਆਪਾਂ ਲੈਣਾ ਹੈ ਮੌਲਾ ਬਸ ਕੋਲ ਅੱਛਾ ਲੈਣਾ ਹੈ ਹਾਂ ਰਮਜ਼ੀ ਤੂੰ ਕਿੰਨਾ ਸਮਝਦਾਰ ਹੈ ਮੈਂ ਤੈਨੂੰ ਪਾਗਲ ਸਮਝੀ ਵਜਾ ਇਹ ਨਵਾਂ ਦਿਨ ਦਿਹਾੜੀ ਲੰਮੀ ਦਿਹਾੜੀ ਬੱਕਰੀ ਦੇ ਵਿੱਚ ਵੱਧ ਤੋਂ ਵੱਧ ਆਪਾਂ 1,000 ਰੁਪਇਆ ਬਚਾ ਲੈਣਾ ਹਾਂ ਹਾਂ ਰਮਜ਼ੀ ਤੇਰੀ ਗੱਲ ਠੀਕ ਹੈ ਵੈਸੇ ਆਈ ਤੂੰ ਮੈਨੂੰ ਬੜਾ ਚੰਗਾ ਲੱਗਦਾ ਪਿਆ ਐਡੀ ਵੱਡੀ ਦਿਹਾੜੀ ਲਾ ਲਈ 70
दो अंक घटते पे मेरे को गां खड़ी है नहीं हूं तो मैं रख लिया कि रखे बेईमानी फलाकशेर मेरे नाल चल सी मौला बख्श नू चल दसीए मेरे जेड़े साथी हिस्सेदार हैं वो भी फसे पे हां जी सारे बयाना दी बैठे तौबा वेख लो बंदे ही आराम खांदे ने यार चला फलाकशेर को 70,000 का आपां नूं 140,000 का ठोकी खोताई बेईमानी करी जांदा हिस्सा रखे गल पुजदे दी गल पुजदे दी नहीं गल हुंदी है ईमान दी और तू नेकी दे काम दे बेईमानी ठोकी खला है ये बेईमानी नहीं ये व्यापार है बिजनेस है लोग करदे अगे पीछे तू मुंह ते लाना जो मली रखना है ओ कुर्बानी वाला डंगर से वला जामिया ब्राह्मण मौले बख्शा तमीज नाल गल कर पिया तो फलक शेरा तैनू की जरूरत है इनन साडे बुत लेके आ गया परे बना के परे बना के मेरा बेटा इनन नु मैं नहीं लेके आया ये मेनू लेके आए ते नाले सच कदे छुपदा नहीं सच कदी छुपदा नहीं वड्डा गामन सच यार तू एवें विच सच्चा बणया खड़ोता तैनू जदों आखे किसे ने साडे मामले दे विच आ एक शाय मैं इन्हां दी खरीदी है इन्हां दी बेचणी है ए एक बिजनेस है सानू करामा सच यार ना सद असी कूड़े आए ओ साडा ही सन वापस चका बस इससे वापस नहीं होने जेड़ी गल जबान टुकी गई है ना पासो टुकी गई है ये केड़ी गल हो इससे वापस नहीं आवणे और नहीं तो हुन मैं केड़े बुए जासा मैं हुन किनु जाके आक्षा मियां हिस्सा पाओ मेरे नाल और बे मन केड़ी गल तू कीता है इने च बेईमानी वाली केड़ी गल है ये हुन तू करना ईमान दी गल है जोटा ना 70,000 दा दादा हजार ही सा पूरा कर ते ठीक नहीं पैसे वापस कर हां बिल्कुल लमसी पैसे वापस नहीं करने पैसे अपने कोल पे है ना कि गेड़ा दे नहीं मैं पागल हूं पैसे वापस करता नहीं है मियां पैसे ऐसा वापस कोई नहीं करने मौला बश का तेरा 10,000 रुपये जरा तू ईद वाले दे देना है वो ना दे बस गल खत्म बेईमान और सानू तू आप रंगा बेईमान समझी खला है और साडे घट इथे पैसे असि सर कुहा ही नहीं तेरना तो मियां जेड़ा बम छड़ना ने छड़ लो पैसे वापस कोई नहीं होने ए इवें समझ लो तीर कमान दे विचों निकल गया वापस कोई नहीं आवना अम्मा आउंदी पई है मेरी अम्मा ब्लड दी मरीज है उंदे कोल किसे किस्म दा कोई जिक्र ना करो बाहर चल के आपा मुक मुका कर लेने जेड़ा करना फलाकशेर को 70,000 का कट्टा लेके आया सानू 1,40,000 का डब्बी खोता है ते 20,000 का हिस्सा लई खोता है।
ਤੋਬਾ ਤੋਬਾ ਲੱਖ ਲਾਣਾ ਤਈ ਮਾਂ ਨਾਲ ਵੀ ਨਹੀਂ ਬੇਈਮਾਨ ਤੂੰ ਖੜੋਤਾ ਮੈਨੂੰ ਵੀ 1,40,000 ਦੇ ਦੱਸਿਆ ਮੇਰਾ ਜ਼ਿੰਦਗੀ ਦਾ ਇੱਕ ਹੀ ਅਸੂਲ ਹੈ ਆਪਾਂ ਇਨਸਾਫ ਕਰਨੇ ਆ ਸਾਰਿਆਂ ਨੂੰ ਬਰਾਬਰ ਸਮਝਦੇ ਹੁੰਨੇ ਆ ਜੇ ਹੇਰਾ ਫੇਰੀ ਕਰੀਏ ਤੇ ਮੋਰ ਸਾਰਿਆਂ ਨਾਲ ਕਰ ਦੇਈਦੀ ਭਾਵੇਂ ਮਾਂ ਹੋਵੇ ਤੇ ਭਾਵੇਂ ਕੋਈ ਜਿਹੜਾ ਬੰਦਾ ਮਾਂ ਤਾਂ ਨਾ ਬਣ ਸਕਿਆ ਉਹ ਸਾਡਾ ਕਿੱਥੋਂ ਬਣ ਸਕਦਾ ਆ ਸਾਡੇ ਸੱਟੋ ਪੈਸੇ ਇੱਥੇ ਜਿਹੜਾ ਬੰਦਾ ਮਾਂ ਦਾ ਨਹੀਂ ਬਣ ਸਕਦਾ ਆਦੀ ਸਮਾਣੀ ਦਾ ਤਾਂ ਬਣ ਸਕਦਾ ਹੈ ਨਾ ਆਦੀ ਸਮਾਣੀ ਦੀ ਖੁਸ਼ੀ ਦੀ ਖਾਤਰ ਕੁਛ ਵੀ ਕਰ ਸਕਦਾ ਆ ਦੰਦੀਆਂ ਨਾ ਕੱਢ ਉਹਨਾਂ ਦੇ ਪੈਸੇ ਵਾਪਸ ਕਰ ਜਿਹੜੇ ਪੈਸੇ ਵਾਧ ਲਏ ਨਹੀਂ ਨੀ ਮਾਈ ਪੈਸੇ ਵਾਪਸ ਕੋਈ ਨਹੀਂ ਉਹਨੇ ਜਿਹੜਾ ਸੌਦਾ ਹੋ ਗਿਆ ਬਸ ਹੋ ਗਿਆ ਮੇਰਾ ਪੁੱਤਰ ਜਿਹੜੇ ਪੈਸੇ ਤੁਸੀਂ ਵਾਧ ਲੈਣ ਨਾ ਉਹ ਇਹਨਾਂ ਨੂੰ ਵਾਪਸ ਕਰੋ ਇਸ ਤਰ੍ਹਾਂ ਕੁਰਬਾਨੀ ਨਹੀਂ ਹੁੰਦੀ ਭਾਈ ਫਰਕ ਸ਼ਾਇਦ ਸਹੀ ਪਿਆਂਦਾ ਮੈਂ ਆਦੀ ਕੁਰਬਾਨੀ ਜ਼ਾਇਆ ਨਹੀਂ ਕਰਨੀ ਇਹਨਾਂ ਦੇ ਪੈਸੇ ਵਾਪਸ ਕਰ ਮੈਂ ਕੁਰਬਾਨੀ ਨੂੰ ਵੇਖੜੀ ਕਰਸਾਂ ਅੱਛਾ ਹਾਂ ਜਾ ਸੁਗਰੀ ਪੈਸੇ ਇਹਨਾਂ ਨੂੰ ਲਿਆ ਦੇ ਚੱਪਰਾ ਮੋੜ ਮਾਰ ਇਹਨਾਂ ਦੇ ਨੱਕ ਤੇ ਤੂੰ ਚਬਾਲੇ ਤੇ ਚਬਾਲੀ ਰਸ ਸੇ ਕਿਹੜੇ ਦਿਨ ਤੂੰ ਚੰਗਾ ਕੰਮ ਕੀਤਾ ਹੈਗਾ ਹੈ ਹਾਂ ਕਾਲੇ ਮੂੰਹ ਮਾਰਿਆ ਬੇਈਮਾਨੀਆਂ ਯਾਦ ਹੈ ਤੇਰੀ ਕਿਤੇ ਵੀ ਨਹੀਂ ਗਈ ਦਾ ਵੀ ਤੇਰਾ ਕਿਤੇ ਹੀ ਨਹੀਂ ਲੱਗਦਾ ਤੇ ਮੁਕਾਲਾ ਹੀ ਤੂੰ ਕਰਕੇ ਖੜੋ ਰਹਿਣਾ ਜਿਹੜਾ ਬੰਦਾ ਬੇਈਮਾਨ ਹੁੰਦਾ ਹੈ ਨਾ ਸਾਰੀ ਜ਼ਿੰਦਗੀ ਭੁੱਖ ਤੋਂ ਡਾਮਣੀ ਖਾਂਦਾ ਵਗੈਰਾ ਹੁੰਦਾ ਆਇਲਾ ਕਾਮਯਾਬੀ ਹੋਵੇ ਜਾਂ ਨਾ ਹੋਵੇ ਲੇਕਿਨ ਆਦੀ ਟਰਾਈ ਜਾਰੀ ਰੱਖਣੀ ਚਾਹੀਦੀ ਹੈ ਪੂਰੇ 1 ਰੁਪਿਆ ਕੋ ਨਹੀਂ ਘਾਟੋਂ ਨਿਕਲੋ ਸਾਡੇ ਘਰੋਂ ਪੂਰੇ ਚਲੋ ਚਲੋ ਯਾਰ ਹੁਣ ਲਾਣਤ ਲਾ ਕੇ ਖਲੋਤਾ ਹੈ ਨਾ ਲਾਨਤ ਦਾ ਕੀ ਹੈ ਲਾਨਤ ਬਿਲਾ ਵਜ੍ਹਾ ਤੋਂ ਦੇ ਦੇਣੀ ਹੁੰਦੀ ਹੈ ਲਾਨਤਾਂ ਲੈ ਕੇ ਤੇ ਮੈਂ ਆਦੀ ਹੋਇਆ ਲਾਨਤ ਦਾ ਸਿਆਣਾ ਹੈ ਤੂੰ ਚਗਲ ਜ਼ਮਾਨੇ ਦੀ ਦਿਹਾੜੀ ਆਪਣੀ ਜ਼ਾਇਆ ਗਈ ਹੈ ਜ਼ਾਇਆ ਨਹੀਂ ਆਉਣ ਦੇਣਾ ਮੈਂ ਜਿੰਦਾ ਹਾਂ ਉਹ ਕਿਵੇਂ ਇਹ ਹਲਾਲ ਹੋ ਸੀ ਗੋਸ਼ਤ ਸਾਰਾ ਇਕੱਠਾ ਕਰਸਾ ਤੇ ਇਹ ਰੱਖ ਲਿਸਾ ਸਾਂਭ ਕੇ ਇਹ ਤੋਂ ਬਾਅਦ ਮੈਂ ਕਿਸਾਨਾਂ ਨੂੰ ਚਵੇਜ ਬੱਚਾ ਇਹ ਤੂੰ ਗੱਲ ਜ਼ਹਿਨ ਚ ਕਰ ਚਾ ਜੇ ਤੂੰ ਗੋਸ਼ਤ ਵੇਸੇ ਕੱਟੇ ਮੈਂ ਦਰਸ ਚ ਕਰਸਾ ਤੂੰ ਉੱਥੇ ਮੈਂ ਵੰਡ ਉਸਾਂ ਤੂੰ ਆਪਾਂ ਹੁਣ ਕੀ ਕਰਸਾ ਆਪਾਂ ਹੁਣ ਛਾਪਰ ਚਾ ਕੇ ਗਲੀ ਗਲੀ ਫਿਰਸਾ ਆਪ ਜੋਗਾ ਗੋਸ਼ਤ ਮਸੇ ਇਕੱਠਾ ਕਰਸਾ ਪਤਾ ਨਹੀਂ ਸਾਨੂੰ ਵੀ ਦਿੰਦੀ ਹੈ ਕਿ ਨਹੀਂ ਦਿੰਦੀ ऐसी मजीद फनी वीडियोस देखने के लिए हमारे चैनल रचनावी जीवी को सब्सक्राइब करें।